ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ। ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ ਤੇ ਤੁਹਾਡਾ ਸਾਰਿਆਂ ਦਾ ਇਸ ਖਾਸ ਪੇਸ਼ਕਸ਼ ਦੇ ਵਿੱਚ ਸਵਾਗਤ ਹੈ ਤੇ ਅੱਜ ਗੱਲਬਾਤ ਕਰਾਂਗੇ ਫਿਰ ਤੋਂ ਕੋਵਿਡ-19 ਦੇ ਬਾਰੇ। 2019 ਨਵੰਬਰ ਦਾ ਮਹੀਨਾ ਜਦੋਂ ਦੁਨੀਆ ਭਰ ਦੇ ਵਿੱਚ ਇੱਕ ਤਹਿਲਕਾ ਜਿਹਾ ਮਚ ਗਿਆ ਕਿ ਇੱਕ ਵਾਇਰਸ ਫੈਲਿਆ ਹੋਇਆ। 2020 ਦੇ ਵਿੱਚ ਹਾਲਾਤ ਬੜੇ ਗੰਭੀਰ ਹੋਏ, 2021 ਵਿੱਚ ਸਖਾਵੇਂ ਹੋਏ, 22 ਦੇ ਵਿੱਚ ਮੁੜ ਜ਼ਿੰਦਗੀ ਟਰੈਕ ਤੇ ਆਉਣੀ ਸ਼ੁਰੂ ਹੋਈ। ਪਰ ਨਵਾਂ ਸਾਲ 2023 ਦੇ ਆਗਾਜ਼ ਦੇ ਨਾਲ ਹੀ ਕਰੋਨਾ ਵਾਇਰਸ ਬਾਰੇ ਕੁਝ ਨਵੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਇੱਕ ਸਾਲ ਪਹਿਲਾਂ ਓਮਿਕਰੋਨ ਵੇਰੀਐਂਟ ਦੇ ਸਾਹਮਣੇ ਆਉਣ ਨਾਲ ਦੁਨੀਆ ਭਰ ਵਿੱਚ ਕੋਵਿਡ-19 ਦੇ ਕੇਸਾਂ ਵਿੱਚ ਨਾਟਕੀ ਤਰੀਕੇ ਦੇ ਨਾਲ ਉਛਾਲ ਆਇਆ ਸੀ ਤੇ ਉਸ ਤੋਂ ਬਾਅਦ ਓਮਿਕਰੋਨ ਵੇਰੀਐਂਟ ਨੇ ਅਲੱਗ-ਅਲੱਗ ਮਿਊਟੇਸ਼ਨਾਂ ਤੋਂ ਬਾਅਦ ਸਬ ਵੇਰੀਐਂਟਸ ਦਾ ਪੂਰਾ ਇੱਕ ਪਰਿਵਾਰ ਬਣਾ ਲਿਆ, ਜਿਸ ਵਿੱਚੋਂ ਕੁਝ ਸਬ ਵੇਰੀਐਂਟਸ ਵੱਡੇ ਪੱਧਰ ਤੇ ਇਨਫੈਕਸ਼ਨਸ ਦਾ ਕਾਰਨ ਬਣੇ ਅਤੇ ਕੁਝ ਸਬ ਵੇਰੀਐਂਟ ਅਲੋਪ ਹੋ ਗਏ। ਹਾਲ ਹੀ ਵਿੱਚ ਓਮਿਕਰੋਨ ਦੇ ਹੀ ਪਰਿਵਾਰ ਦੇ ਸਬ ਵੇਰੀਐਂਟ XBB.1.5 ਨੇ ਕਈ ਮੁਲਕਾਂ ਵਿੱਚ ਕੋਵਿਡ-19 ਮਾਮਲਿਆਂ ਵਿੱਚ ਤੇਜ਼ੀ ਲਿਆ ਦਿੱਤੀ ਹੈ। ਅਮਰੀਕਾ ਦੇ ਸੈਂਟਰ ਫॉर ਡਿਜ਼ੀਜ਼ ਕੰਟਰੋਲ ਦਾ ਅਨੁਮਾਨ ਹੈ ਕਿ ਜਲਦੀ ਹੀ ਉਹਨਾਂ ਦੇ ਕਰੀਬ 40% ਮਾਮਲੇ ਇਸ ਨਵੇਂ XBB.1.5 ਸਬ ਵੇਰੀਐਂਟ ਦੇ ਹੋਣਗੇ। ਯੂਕੇ ਵਿੱਚ ਹਰ 25 ਕੋਵਿਡ-19 ਮਾਮਲਿਆਂ ਵਿੱਚੋਂ ਇੱਕ ਮਾਮਲਾ ਇਸ ਨਵੇਂ ਸਬ ਵੇਰੀਐਂਟ ਦਾ ਹੈ। ਪੂਰੀ ਦੁਨੀਆ ਵਿੱਚ ਕਰੋਨਾ ਵਾਇਰਸ ਨੂੰ ਲੈ ਕੇ ਫਿਕਰ ਦੇਖੀ ਜਾ ਰਹੀ ਹੈ। ਕਰੋਨਾ ਵਾਇਰਸ ਦਾ ਹੁਣ ਇੱਕ ਨਵਾਂ ਸਬ ਵੇਰੀਐਂਟ XBB.1.5 ਖਾਸ ਤੌਰ ਉੱਤੇ ਅਮਰੀਕਾ ਵਿੱਚ ਚਿੰਤਾਵਾਂ ਵਧਾ ਰਿਹਾ ਹੈ, ਜਿੱਥੇ ਇਹ ਵੇਰੀਐਂਟ ਤੇਜ਼ੀ ਨਾਲ ਫੈਲ ਰਿਹਾ ਹੈ। ਇਹ ਨਹੀਂ, ਯੂਕੇ ਵਿੱਚ ਵੀ ਇਸ ਨਵੇਂ ਸਬ ਵੇਰੀਐਂਟ XBB.1.5 ਦੇ ਕੁਝ ਕੇਸ ਸਾਹਮਣੇ ਆਏ ਨੇ। ਅਜਿਹੇ ਵਿੱਚ ਆਓ ਜਾਣਦੇ ਹਾਂ ਇਸ ਨਵੇਂ ਵੇਰੀਐਂਟ ਦੇ ਬਾਰੇ। XBB.1.5 ਵੇਰੀਐਂਟ ਹੈ ਕੀ ਤੇ ਕਿੰਨਾ ਖਤਰਨਾਕ ਹੈ? ਇਹ ਵੇਰੀਐਂਟ ਆਲਮੀ ਤੌਰ ਉੱਤੇ ਪ੍ਰਭਾਵੀ ਓਮਿਕਰੋਨ ਕੋਵਿਡ ਵੇਰੀਐਂਟ ਦੀ ਇੱਕ ਹੋਰ ਸ਼ਾਖਾ ਹੈ, ਜੋ ਖੁਦ ਪਹਿਲਾਂ ਦੇ ਅਲਫਾ, ਬੀਟਾ, ਗਾਮਾ ਤੇ ਡੈਲਟਾ ਵੇਰੀਐਂਟ ਦਾ ਹੀ ਅਗਲੀ ਕੜੀ ਹੈ। ਇਹ ਓਮਿਕਰੋਨ ਵੇਰੀਐਂਟ ਦੇ ਲੱਛਣ ਓਮਿਕਰੋਨ ਦੇ ਬਰਾਬਰ ਸਮਝੇ ਜਾਂਦੇ ਨੇ, ਪਰ ਇਸ ਦੀ ਪੁਸ਼ਟੀ ਕਰਨਾ ਅਜੇ ਵੀ ਬਹੁਤ ਜਲਦੀ ਹੈ। ਜ਼ਿਆਦਾਤਰ ਲੋਕ ਠੰਡ ਲੱਗਣ ਵਰਗੇ ਲੱਛਣਾਂ ਦਾ ਅਨੁਭਵ ਕਰਦੇ ਨੇ। XBB.1.5 ਖੁਦ XBB ਤੋਂ ਵਿਕਸਿਤ ਹੋਇਆ, ਜੋ ਸਤੰਬਰ 2022 ਵਿੱਚ ਯੂਕੇ ਵਿੱਚ ਆਉਣਾ ਸ਼ੁਰੂ ਹੋਇਆ ਸੀ, ਪਰ ਇਸ ਨੂੰ ਸਿਹਤ ਅਧਿਕਾਰੀਆਂ ਦੇ ਵੱਲੋਂ ਚਿੰਤਾ ਦੇ ਰੂਪ ਵਿੱਚ ਸ਼੍ਰੇਣੀਬੱਧ ਨਹੀਂ ਸੀ ਕੀਤਾ ਗਿਆ। XBB ਵਿੱਚ ਇੱਕ ਬਦਲਾਅ ਸੀ ਜਿਸਨੇ ਇਸ ਨੂੰ ਸਰੀਰ ਦੇ ਸੁਰੱਖਿਅਤ ਢਾਂਚੇ ਨੂੰ ਹਰਾਉਣ ਵਿੱਚ ਮਦਦ ਕੀਤੀ ਸੀ, ਪਰ ਇਸ ਗੁਣ ਨੇ ਮਨੁੱਖੀ ਸੈੱਲਾਂ ਨੂੰ ਲਾਗ ਲਾਉਣ ਦੀ ਸਮਰੱਥਾ ਨੂੰ ਵੀ ਘਟਾ ਦਿੱਤਾ ਸੀ। ਇੰਪੀਰੀਅਲ ਕਾਲਜ ਲੰਡਨ ਤੋਂ ਪ੍ਰੋਫੈਸਰ ਵੈਂਡੀ ਬਰਕਲੇ ਨੇ ਕਿਹਾ ਕਿ XBB.1.5 ਵਿੱਚ ਇੱਕ ਬਦਲਾਅ ਸੀ ਜਿਸ ਨੂੰ F486P ਕਿਹਾ ਜਾਂਦਾ ਹੈ, ਜੋ ਪ੍ਰਤੀਰੋਧਕ ਸ਼ਕਤੀ ਤੋਂ ਬਚਣਾ ਜਾਰੀ ਰੱਖਦੇ ਹੋਏ ਸੈੱਲਾਂ ਦੇ ਨਾਲ ਬਣਨ ਦੀ ਸਯੋਗਤਾ ਨੂੰ ਬਹਾਲ ਕਰਦਾ ਹੈ। ਇਹ ਇਸ ਨੂੰ ਹੋਰ ਆਸਾਨੀ ਦੇ ਨਾਲ ਫੈਲਾ ਦਿੰਦਾ ਹੈ। WHO ਵਿਸ਼ਵ ਸਿਹਤ ਸੰਗਠਨ ਦੇ ਵਿਗਿਆਨੀਆਂ ਨੇ ਬੁੱਧਵਾਰ ਨੂੰ ਪੁਸ਼ਟੀ ਕੀਤੀ ਕਿ XBB.1.5 ਦਾ ਹੁਣ ਤੱਕ ਦੇਖੇ ਗਏ ਹੋਰ ਸਾਰੇ ਉਪ ਵਰਗਾਂ ਦੇ ਨਾਲੋਂ ਵਿਕਾਸ ਲਾਭ ਹੈ, ਪਰ ਉਹਨਾਂ ਨੇ ਕਿਹਾ ਕਿ ਇਸ ਗੱਲ ਦਾ ਕੋਈ ਸੰਕੇਤ ਨਹੀਂ ਹੈ ਕਿ ਇਹ ਪਿਛਲੇ ਓਮਿਕਰੋਨ ਵੇਰੀਐਂਟ ਨਾਲੋਂ ਜ਼ਿਆਦਾ ਗੰਭੀਰ ਹੈ ਜਾਂ ਨੁਕਸਾਨਦੇਹ ਸੀ। ਵਿਸ਼ਵ ਸੰਸਥਾ ਨੇ ਕਿਹਾ ਕਿ ਉਹ ਮਰੀਜ਼ਾਂ ਤੇ ਇਸ ਦੇ ਪ੍ਰਭਾਵ ਬਾਰੇ ਹੋਰ ਜਾਣਨ ਦੇ ਲਈ ਲੈਬ ਅਧਿਐਨ, ਹਸਪਤਾਲ ਦੇ ਡੇਟਾ ਅਤੇ ਲਾਗ ਦੀਆਂ ਦਰਾਂ ਉੱਤੇ ਨੇੜਿਓਂ ਨਜ਼ਰ ਰੱਖ ਰਿਹਾ ਹੈ। XBB.1.5 has been detected in 29 countries so far. There may be more as sequencing becomes less and less available at a global level. It's difficult for us to track each of these subvariants of Omicron. So it is part of Omicron, and as you've noted, it is the most transmissible subvariant that has been detected yet. The reason for this are the mutations that are within this recombinant, this subvariant of Omicron, allowing this virus to adhere to the cell and replicate easily. And we are concerned about its growth advantage. In particular, in some countries in Europe and in the US, in North America, particularly the northeast part of the United States, where XBB.1.5 has rapidly replaced other circulating variants. Our technical advisory group for virus evolution discussed this yesterday at their call, which was really focused on the circulation of SARS-CoV-2 in China, but we did discuss this subvariant in particular because it is rapidly replacing other subvariants in some countries. Our concern is how transmissible it is. It does have immune escape like we've seen with XBB, but it is another subvariant of Omicron that is in circulation.
And the more this virus circulates, the more opportunities it will have to change. We do expect further waves of infection around the world, but that doesn't have to translate into further waves of death because our countermeasures continue to work. So that is something that is on our radar. The Technical Advisory Group for Virus Evolution is doing a risk assessment specifically on this subvariant, which we hope to publish in the next couple of days. But what we can say is that it does have a growth advantage above all of the other subvariants so far. We don't have any data on severity yet or on the clinical picture, but we also do not have an indication that severity has changed with XBB.1.5. But that is something that we are watching very closely through studies and experimental studies in the lab, but also in real world data when we look at hospitalization rates around the world among people who are infected with this subvariant. Certainly issues in terms of the criteria for recording and reporting deaths attributable to COVID-19. We believe that definition is too narrow, which requires respiratory failure in association with COVID-19 to be registered as a COVID-related death. That is a very narrow definition. We know there are difficulties in all countries very often in recording hospital-related admissions and use of ICU facilities. But again, we believe that the current numbers being published from China underrepresent the true impact of the disease in terms of hospital admissions, in terms of ICU admissions, and particularly in terms of deaths. We continue to ask China for more rapid, regular, reliable data on hospitalizations and deaths, as well as more comprehensive real-time viral sequencing. WHO is concerned about the risk to life in China and has reiterated the importance of vaccination, including booster doses to protect against hospitalization, severe disease, and death. This is especially important for older people, those with underlying medical conditions, and others who are at higher risk of severe outcomes. With circulation in China so high and comprehensive data not forthcoming, as I said last week, it's understandable that some countries are taking steps they believe will protect their own citizens. This data is useful to WHO and the world, and we encourage all countries to share it. Data remains essential for WHO to carry out regular, rapid and robust risk assessments of the current situation and adjust our advice. ਹੁਣ ਸਭ ਦੇ ਮਨਾਂ ਦੇ ਵਿੱਚ ਇਹੀ ਸਵਾਲ ਹੈ ਕਿ ਇਹ ਵੇਰੀਐਂਟ ਹੁਣ ਕਿੱਥੇ-ਕਿੱਥੇ ਫੈਲ ਰਿਹਾ ਹੈ। ਅਮਰੀਕਾ ਦੇ ਵਿੱਚ ਕੋਵਿਡ ਦੇ 40% ਤੋਂ ਵੱਧ ਕੇਸ XBB.1.5 ਦੇ ਕਾਰਨ ਹੋਣ ਦਾ ਅਨੁਮਾਨ ਹੈ, ਜਿਸ ਨਾਲ ਇਹ ਦੇਸ਼ ਵਿੱਚ ਪ੍ਰਮੁੱਖ ਤਣਾਅ ਦਾ ਕਾਰਨ ਬਣ ਗਿਆ। ਦਸੰਬਰ 2022 ਦੀ ਸ਼ੁਰੂਆਤ ਵਿੱਚ ਅਮਰੀਕਾ ਵਿੱਚ ਸਿਰਫ 4% ਕੇਸ ਸੀ ਤੇ ਇਸ ਦੇ ਨਾਲ ਹੀ ਇਸਨੇ ਓਮਿਕਰੋਨ ਦੇ ਦੂਜੇ ਸੰਸਕਰਨਾਂ ਨੂੰ ਤੇਜ਼ੀ ਦੇ ਨਾਲ ਪਛਾੜ ਦਿੱਤਾ। ਹਾਲ ਹੀ ਦੇ ਹਫ਼ਤਿਆਂ ਵਿੱਚ ਪੂਰੇ ਅਮਰੀਕਾ ਦੇ ਵਿੱਚ ਕੋਵਿਡ-19 ਹਸਪਤਾਲਾਂ ਵਿੱਚ ਦਾਖਲੇ ਵੱਧ ਚੁੱਕੇ ਹੈ। ਯੂਕੇ ਵਿੱਚ 2022 ਵਿੱਚ 5 ਓਮਿਕਰੋਨ ਲਹਿਰਾਂ ਸਨ ਅਤੇ ਮਾਮਲਿਆਂ ਵਿੱਚ ਹੋਰ ਵਾਧਾ ਲਾਜ਼ਮੀ ਹੈ। ਕੈਂਬਰਿਜ ਵਿੱਚ ਸੈਂਗਰ ਇੰਸਟੀਚਿਊਟ ਤੋਂ ਸ਼ਨੀਵਾਰ 17 ਦਸੰਬਰ ਤੱਕ ਦੇ ਹਫ਼ਤੇ ਦੇ ਅੰਕੜੇ ਦੱਸਦੇ ਹਨ ਕਿ ਯੂਕੇ ਦੇ ਵਿੱਚ 25 ਕੋਵਿਡ ਕੇਸਾਂ ਵਿੱਚੋਂ ਇੱਕ XBB.1.5 ਸੀ ਤੇ ਹੁਣ ਇਸ ਤੋਂ ਵੱਧ ਗਿਆ। ਖਾਸ ਤੌਰ ਤੇ ਯੂਕੇ ਦੀ ਆਮ ਆਬਾਦੀ ਬਾਰੇ ਲੋਕ ਚਿੰਤਤ ਨਹੀਂ, ਕਿਉਂਕਿ ਕੋਈ ਸੰਕੇਤ ਨਹੀਂ ਸੀ ਕਿ XBB.1.5 ਵੈਕਸੀਨ ਰਾਹੀਂ ਪ੍ਰਦਾਨ ਕੀਤੀ ਗਈ ਗੰਭੀਰ ਬਿਮਾਰੀ ਦੇ ਵਿਰੁੱਧ ਸੁਰੱਖਿਆ ਨੂੰ ਸਫਲਤਾ ਦੇਵੇਗਾ। ਪਰ ਉਹ ਕਮਜ਼ੋਰ ਲੋਕਾਂ ਦੇ ਇਸ ਦੇ ਪ੍ਰਭਾਵ ਬਾਰੇ ਚਿੰਤਤ ਨੇ, ਜਿਨ੍ਹਾਂ ਦੇ ਵਿੱਚ ਇਮਿਊਨੋ ਕੰਪਰੋਮਾਈਜ਼ਡ ਵੀ ਸ਼ਾਮਿਲ ਹਨ, ਜਿਨ੍ਹਾਂ ਨੂੰ ਕੋਵਿਡ ਵੈਕਸੀਨ ਤੋਂ ਘੱਟ ਲਾਭ ਮਿਲਦਾ ਹੈ। ਉਹਨਾਂ ਬਾਰੇ ਇਹ ਲੋਕ ਜ਼ਿਆਦਾ ਚਿੰਤਤ ਹਨ। ਹੁਣ ਕਿਵੇਂ ਬਚਿਆ ਜਾਵੇ? ਬਜ਼ੁਰਗ ਅਤੇ ਪਹਿਲਾਂ ਤੋਂ ਬਿਮਾਰ ਲੋਕਾਂ ਵਿੱਚ ਇਸ ਦਾ ਖਤਰਾ ਵੱਧ ਸਕਦਾ ਹੈ। ਭਾਵੇਂ ਮੌਜੂਦਾ ਟੀਕੇ ਇਹਨਾਂ ਖਿਲਾਫ ਪੂਰੀ ਤਰ੍ਹਾਂ ਕਾਰਗਰ ਸਾਬਤ ਨਾ ਹੋਣ, ਪਰ ਫਿਰ ਵੀ ਬਿਮਾਰੀ ਤੋਂ ਕੁਝ ਹੱਦ ਤੱਕ ਬਚਾਅ ਕਰ ਸਕਦੇ ਨੇ। ਇਸ ਤੋਂ ਪਹਿਲਾਂ ਵੀ ਟੀਕਿਆਂ ਦੇ ਕਾਰਨ ਅਲਫਾ, ਬੀਟਾ, ਡੈਲਟਾ, ਗਾਮਾ ਵੇਰੀਐਂਟ ਖਿਲਾਫ ਕਈ ਲੋਕਾਂ ਦੀ ਜਾਨ ਬਚ ਗਈ ਹੈ। ਹੁਣ ਇਹ ਵਾਇਰਸ ਆਪਣਾ ਰੂਪ ਬਦਲ ਰਿਹਾ ਹੈ। ਵਾਇਰਸ ਪ੍ਰਜਨਨ ਦੇ ਲਈ ਆਪਣੀਆਂ ਹੋਰ ਕਾਪੀਜ਼ ਬਣਾਉਂਦੇ ਨੇ, ਪਰ ਕਈ ਵਾਰ ਪੂਰੀ ਤਰ੍ਹਾਂ ਠੀਕ ਨਹੀਂ ਹੁੰਦੀ। ਇਹ ਨਵੀਆਂ ਕਾਪੀਜ਼ ਹੀ ਨਵੇਂ ਜੈਨੇਟਿਕ ਬਦਲਾਅ ਦੇ ਨਾਲ ਨਵਾਂ ਵੇਰੀਐਂਟ ਪੈਦਾ ਕਰਦੀਆਂ ਨੇ। ਜੇਕਰ ਨਵਾਂ ਵਾਇਰਸ ਹਾਲਾਤਾਂ ਵਿੱਚ ਢਲ ਜਾਂਦਾ ਤਾਂ ਇਹ ਬਿਮਾਰੀ ਫੈਲਾ ਸਕਦਾ ਹੈ। ਕਰੋਨਾ ਵਾਇਰਸ ਕੋਲ ਜਿੰਨੇ ਜ਼ਿਆਦਾ ਆਪਣੇ ਆਪ ਬਦਲਾਅ ਦੇ ਮੌਕੇ ਹੋਣਗੇ, ਉਨੇ ਹੀ ਜ਼ਿਆਦਾ ਇਹਦੇ ਵੇਰੀਐਂਟ ਪੈਦਾ ਹੋ ਸਕਦੇ ਹਨ। ਇਸ ਤੋਂ ਪਹਿਲਾਂ ਵੀ ਇਸ ਦੇ ਕਈ ਵੇਰੀਐਂਟ ਸਾਹਮਣੇ ਆ ਚੁੱਕੇ ਆ, ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਅਲਫਾ, ਬੀਟਾ, ਗਾਮਾ, ਡੈਲਟਾ। ਸ਼ਾਇਦ ਤੁਸੀਂ ਵਾਰ-ਵਾਰ ਇਹ ਟਰਮ ਆਪਣੇ ਆਲੇ ਦੁਆਲੇ ਜਾਂ ਅਖਬਾਰ ਜਾਂ ਟੀਵੀ ਦੇ ਉੱਤੇ ਸੁਣ ਰਹੇ ਹੋ। ਤੇ
ਇੱਥੇ ਗੱਲ ਕਰੋਨਾ ਵਾਇਰਸ ਦੇ ਉਹਨਾਂ ਵੱਖ-ਵੱਖ ਵੇਰੀਐਂਟਸ ਦੀ ਹੋ ਰਹੀ ਹੈ ਜੋ ਵੱਖ-ਵੱਖ ਦੇਸ਼ਾਂ ਦੇ ਵਿੱਚ ਪਾਏ ਗਏ। ਵਿਸ਼ਵ ਸਿਹਤ ਸੰਗਠਨ ਨੇ ਇਹਨਾਂ ਵੇਰੀਐਂਟਸ ਨੂੰ ਵੇਰੀਐਂਟ ਆਫ ਗਲੋਬਲ ਕੰਸਰਨ ਅਤੇ ਵੇਰੀਐਂਟ ਆਫ ਗਲੋਬਲ ਇੰਟਰਸਟ ਦੀ ਸ਼੍ਰੇਣੀ ਵਿੱਚ ਰੱਖਿਆ। ਪਹਿਲਾਂ ਕਰੋਨਾ ਵਾਇਰਸ ਦੇ ਵੱਖ-ਵੱਖ ਰੂਪਾਂ ਨੂੰ ਉਹਨਾਂ ਦੇ ਦੇਸ਼ਾਂ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਜਿਵੇਂ ਕਿ ਇੰਡੀਅਨ ਵੇਰੀਐਂਟ, UK ਵੇਰੀਐਂਟ, ਬ੍ਰਾਜ਼ੀਲ ਵੇਰੀਐਂਟ। ਇਸ ਤਰ੍ਹਾਂ ਦੇ ਵੇਰੀਐਂਟ ਸੁਣਨ ਦੇ ਵਿੱਚ ਆਏ, ਪਰ ਹੁਣ ਅਜਿਹਾ ਨਹੀਂ ਹੈ। ਹੁਣ WHO ਨੇ ਇਹਨਾਂ ਨੂੰ ਗ੍ਰੀਕ ਭਾਸ਼ਾ ਦੇ ਅੱਖਰਾਂ ਵਾਲੇ ਨਾਮ ਦੇ ਦਿੱਤੇ ਸੀ, ਜਿਵੇਂ ਅਲਫਾ, ਬੀਟਾ, ਡੈਲਟਾ, ਜ਼ੀਟਾ। ਇਹ ਨਾਮ ਸਾਹਮਣੇ ਆਏ ਸੀ। ਵਿਸ਼ਵ ਸਿਹਤ ਸੰਗਠਨ ਨੇ ਗੱਲਬਾਤ ਨੂੰ ਆਸਾਨ ਬਣਾਉਣ ਅਤੇ ਕਿਸੇ ਦੇਸ਼ ਦੇ ਨਾਲ ਵੇਰੀਐਂਟ ਦੇ ਨਾਂ ਨੂੰ ਨਾ ਜੋੜਨ ਦੇ ਲਈ ਅਜਿਹਾ ਫੈਸਲਾ ਲਿਆ ਸੀ। ਇਸ ਨਿਯਮ ਦੇ ਤਹਿਤ ਭਾਰਤ ਵਿੱਚ ਸਭ ਤੋਂ ਪਹਿਲਾਂ ਪਾਏ ਗਏ ਵੇਰੀਐਂਟ B.1.617.1 ਨੂੰ ਕਾਪਾ ਤੇ B.1.617.2 ਨੂੰ ਡੈਲਟਾ ਕਿਹਾ ਗਿਆ। ਅਲਫਾ ਵੇਰੀਐਂਟ ਨੂੰ ਪਹਿਲਾਂ UK ਵੇਰੀਐਂਟ ਕਿਹਾ ਜਾ ਰਿਹਾ ਸੀ। ਇਹ ਉਹ ਵੇਰੀਐਂਟ ਹੈ ਜਿਸ ਦੇ ਮਾਮਲੇ ਅਚਾਨਕ ਪੰਜਾਬ ਵਿੱਚ ਵੱਜਦੇ ਵੀ ਨਜ਼ਰ ਆਏ ਸਨ, ਪਰ ਬਾਅਦ ਵਿੱਚ ਇਸ ਨੂੰ ਅਲਫਾ ਵੇਰੀਐਂਟ ਕਿਹਾ ਗਿਆ। ਇਸ ਵੇਰੀਐਂਟ ਦੇ ਮਾਮਲੇ UK ਵਿੱਚ ਸਤੰਬਰ 2020 ਦੇ ਨੇੜੇ-ਤੇੜੇ ਆਉਣੇ ਸ਼ੁਰੂ ਹੋਏ ਸੀ ਤੇ ਇਸ ਤੋਂ ਬਾਅਦ ਇਹ ਕਈ ਦੇਸ਼ਾਂ ਦੇ ਵਿੱਚ ਫੈਲਿਆ ਅਤੇ ਇਹ ਵੇਰੀਐਂਟ ਭਾਰਤ ਲਈ ਵੀ ਵੱਡਾ ਖਤਰਾ ਮੰਨਿਆ ਗਿਆ ਸੀ। ਗੱਲ ਜ਼ੀਟਾ ਵੇਰੀਐਂਟ ਦੀ ਕਰੀਏ ਤਾਂ ਇਸ ਵੇਰੀਐਂਟ ਦੇ ਮਾਮਲੇ ਸਭ ਤੋਂ ਪਹਿਲਾਂ ਬ੍ਰਾਜ਼ੀਲ ਵਿੱਚ ਅਪ੍ਰੈਲ 2020 ਵਿੱਚ ਸਾਹਮਣੇ ਆਏ ਸੀ ਤੇ ਇਸ ਤੋਂ ਇਲਾਵਾ ਹੋਰ ਕਈ ਵੇਰੀਐਂਟ ਜਿਵੇਂ ਕਿ ਸਾਊਥ ਅਫਰੀਕਾ ਦੇ ਵਿੱਚ ਮਿਲਿਆ ਬੀਟਾ, ਬ੍ਰਾਜ਼ੀਲ ਵਿੱਚ ਮਿਲਿਆ ਗਾਮਾ, ਫਿਲੀਪੀਨਜ਼ ਵਿੱਚ ਮਿਲਿਆ ਥੀਟਾ, ਅਮਰੀਕਾ ਵਿੱਚ ਮਿਲਿਆ ਆਊਟਾ ਅਤੇ ਐਪਸੀਲਨ ਆਦਿ। ਇਸ ਤਰ੍ਹਾਂ ਲੱਗਦਾ ਜਿਵੇਂ ਮੈਥ ਦੀਆਂ ਟਰਮਸ ਪੜ੍ਹਦੇ ਹੋਈਏ, ਪਰ ਇਸ ਨੂੰ ਵੇਰੀਐਂਟਸ ਦੇ ਨਾਲ ਜੋੜਿਆ ਗਿਆ। ਵਿਸ਼ਵ ਸਿਹਤ ਸੰਗਠਨ ਵੱਲੋਂ ਜਾਰੀ ਕੀਤੀ ਗਈ ਲਿਸਟ ਦੇ ਮੁਤਾਬਿਕ ਇਹ ਨਾਮ ਕੁਝ ਇਸ ਤਰ੍ਹਾਂ ਨੇ। ਅਲਫਾ B.1.7 UK ਦੇ ਵਿੱਚ ਸਤੰਬਰ 2020 ਦੇ ਵਿੱਚ ਸਾਹਮਣੇ ਆਇਆ ਵੇਰੀਐਂਟ, ਬੀਟਾ B.1.351 ਸਾਊਥ ਅਫਰੀਕਾ ਵਿੱਚ ਮਈ 2020 ਵਿੱਚ ਸਾਹਮਣੇ ਆਇਆ ਵੇਰੀਐਂਟ, ਗਾਮਾ P1 ਬ੍ਰਾਜ਼ੀਲ ਦੇ ਵਿੱਚ ਨਵੰਬਰ 2020 ਨੂੰ ਸਾਹਮਣੇ ਆਇਆ ਵੇਰੀਐਂਟ, ਡੈਲਟਾ B.1.617.2 ਭਾਰਤ ਦੇ ਵਿੱਚ ਅਕਤੂਬਰ 2020 ਨੂੰ ਸਾਹਮਣੇ ਆਇਆ ਵੇਰੀਐਂਟ, ਐਪਸੀਲਨ B.1.427 ਜਾਂ B.1.429 ਅਮਰੀਕਾ ਦੇ ਵਿੱਚ ਮਾਰਚ 2020 ਨੂੰ ਸਾਹਮਣੇ ਆਇਆ ਵੇਰੀਐਂਟ। ਫਿਰ ਜ਼ੀਟਾ, ਈਟਾ, ਥੀਟਾ ਇਹ ਸਾਰੇ ਵੇਰੀਐਂਟ ਸਾਹਮਣੇ ਆਏ। ਆਊਟਾ ਅਮਰੀਕਾ ਦੇ ਵਿੱਚ 2020 ਵਿੱਚ ਸਾਹਮਣੇ ਆਇਆ ਸੀ ਤੇ ਕਾਪਾ ਭਾਰਤ ਦੇ ਵਿੱਚ। ਤੇ ਫਿਰ ਓਮਿਕਰੋਨ B.1.529 ਤੇ ਹੁਣ ਤੱਕ ਕੈਨੇਡਾ ਦੇ ਵਿੱਚ ਵੀ ਕਿਹਾ ਗਿਆ ਕਿ ਸਥਿਤੀ ਖਰਾਬ ਹੋ ਰਹੀ ਹੈ, ਗੰਭੀਰ ਹੋ ਰਹੀ ਹੈ। ਮੰਗਲਵਾਰ ਨੂੰ ਪਬਲਿਕ ਹੈਲਥ ਏਜੰਸੀ ਆਫ ਕੈਨੇਡਾ ਨੇ ਕਿਹਾ ਸੀ ਕਿ ਇਸ ਸਮੇਂ ਇਹ ਦੱਸਣਾ ਜਲਦਬਾਜ਼ੀ ਹੋਵੇਗੀ ਕਿ XBB.1.5 ਸਬ ਵੇਰੀਐਂਟ ਕੈਨੇਡਾ ਵਿੱਚ ਫੈਲ ਰਿਹਾ ਜਾਂ ਨਹੀਂ। ਪਰ ਇੱਕ ਦਿਨ ਬਾਅਦ ਬੁੱਧਵਾਰ ਨੂੰ ਹੈਲਥ ਏਜੰਸੀ ਨੇ ਕਿਹਾ ਕਿ ਕੈਨੇਡਾ ਦੇ ਵਿੱਚ XBB.1.5 ਸਬ ਵੇਰੀਐਂਟ ਦੇ 21 ਦੇ ਨੇੜੇ ਮਾਮਲੇ ਸਾਹਮਣੇ ਆਏ ਨੇ। ਹਾਲਾਂਕਿ ਸੂਬਿਆਂ ਦੇ ਤਾਜ਼ਾ ਡੇਟਾ ਦੇ ਅਨੁਸਾਰ ਪੂਰੀ ਸੰਖਿਆ ਥੋੜੀ ਵੱਧ ਪ੍ਰਤੀਤ ਹੋ ਰਹੀ ਹੈ। ਬੁੱਧਵਾਰ ਤੱਕ BC ਦੇ ਵਿੱਚ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ XBB.1.5 ਸਬ ਵੇਰੀਐਂਟ ਦੇ 12 ਮਾਮਲੇ ਡਿਟੈਕਟ ਹੋਏ ਨੇ। ਵੈਸਟਰਨ ਯੂਨੀਵਰਸਿਟੀ ਦੇ ਵਾਇਰਸ ਵਿਕਾਸ ਅਧਿਐਨ ਦੇ ਪ੍ਰੋਫੈਸਰ ਅਰਟਪੂਨ ਨੇ ਜਾਣਕਾਰੀ ਦਿੱਤੀ ਹੈ ਕਿ ਹੁਣ ਤੱਕ ਮੁਲਕ ਭਰ ਵਿੱਚ 24 ਮਾਮਲਿਆਂ ਨੂੰ XBB.1.5 ਸਬ ਵੇਰੀਐਂਟ ਵਜੋਂ ਸ਼੍ਰੇਣੀਬੱਧ ਕੀਤਾ ਗਿਆ। ਇਹਨਾਂ ਵਿੱਚੋਂ ਜ਼ਿਆਦਾਤਰ ਮਾਮਲੇ ਓਨਟੇਰੀਓ ਚੋਂ ਮਿਲੇ, ਕੁਝ ਕਿਊਬੈਕ ਤੋਂ ਹਨ ਅਤੇ ਇੱਕ ਮਾਮਲਾ ਨੋਵਾ ਸਕੋਸ਼ੀਆ ਤੋਂ। ਇੱਕ ਈਮੇਲ ਵਿੱਚ ਲਿਖਿਆ ਗਿਆ ਕਿ ਹੌਲੀ-ਹੌਲੀ ਇਹ ਨਵਾਂ XBB.1.5 ਸਬ ਵੇਰੀਐਂਟ ਕੈਨੇਡਾ ਵਿੱਚ ਬਾਕੀ ਸਾਰੇ ਵੇਰੀਐਂਟਸ ਨੂੰ ਪਿੱਛੇ ਛੱਡ ਦੇਵੇਗਾ। XBB.1.5 ਸਭ ਤੋਂ ਪਹਿਲਾਂ ਅਕਤੂਬਰ ਦੇ ਵਿੱਚ ਸਾਹਮਣੇ ਆਇਆ ਸੀ ਅਤੇ WHO ਦੇ ਅਨੁਸਾਰ ਇਹ 29 ਦੇਸ਼ਾਂ ਦੇ ਵਿੱਚ ਸਾਹਮਣੇ ਆ ਚੁੱਕਿਆ। ਡਾਕਟਰ ਤਰੀਜ਼ਾ ਟੈਮ ਨੇ ਛੁੱਟੀਆਂ ਤੋਂ ਪਹਿਲਾਂ ਕਿਹਾ ਸੀ ਕਿ ਇਸ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਕੈਨੇਡਾ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਹਨ। Variants over the last 3 years now, starting with the first one, the Alpha variant, and then all the way to Omicron, and its children and grandchildren, if you like, is what we're kind of seeing the next generations. So the key is that to prepare us is constant vigilance and monitoring, and for that we are better equipped than before. We have surveillance systems in place, wastewater surveillance from which we can derive analysis about variants and their proportions, as well as the genomics platform where we analyze the genome of these viruses. And that's not just in Canada, but globally there's increased capacity to monitor changes in the virus. So that is good. And then
in terms of the reactions, studying the outcomes of these variants is very important. Just because you detected a genetic change, doesn't mean that it causes any different clinical manifestations. So that's another thing we have to learn, is rapidly determine if it causes more severe illness. And we've demonstrated that globally and within Canada, we've done better in terms of trying to link that. But I think we still need some improvements on linking laboratory and clinical data. People are just fed up with, COVID-19, full stop. And yet the virus hasn't left us. And we've had to keep updating our vaccine recommendations, as well as updating the vaccines themselves. And so that's understandable, but I think we need to provide information in a as accessible way as possible to people, to explain why vaccines are needed, but also I think engage trusted voices, community leaders, people that different communities trust, in order to increase uptake. This isn't our only winter and our only respiratory virus season with these viruses. It would be expected to get influenza and RSV, but the problem is we're getting them all at once. After 2 to 3 years of not having these viruses circulating. So it is slightly special, but we're going to be going through this again and again in the years to come. We've just had these new tools. People need to develop these personal habits. And it's I think, on the ground with the other chief medical officers, is you've got to get the balance of not actually doing the opposite, which is when the public is so fed up that they're offside with your messaging. So I still think that that's another pandemic lessons learned, is that when it comes to important time periods, collectively we can make a difference. We can write our own story as to what happens post holiday season. If we took these measures, we will come out of this next couple of weeks. ਕੈਨੇਡੀਅਨ ਨੂੰ ਸੁਰੱਖਿਅਤ ਰੱਖਣ ਦੇ ਲਈ ਚੀਨ, ਹਾਂਗਕਾਂਗ ਅਤੇ ਮਕਾਓ ਤੋਂ ਕੈਨੇਡਾ ਆਉਣ ਵਾਲੇ ਟਰੈਵਲਰਸ ਦੇ ਲਈ ਨੈਗੇਟਿਵ ਕੋਵਿਡ-19 ਟੈਸਟ ਪੇਸ਼ ਕਰਨਾ ਲਾਜ਼ਮੀ ਹੋਵੇਗਾ। ਪਿਛਲੇ ਹਫਤੇ ਕੈਨੇਡੀਅਨ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਚੀਨ ਤੋਂ ਆਉਣ ਵਾਲੇ ਟਰੈਵਲਰਸ ਨੂੰ ਜਹਾਜ਼ ਚੜ੍ਹਨ ਤੋਂ 48 ਘੰਟੇ ਪਹਿਲਾਂ ਕਰਵਾਏ ਗਏ ਕੋਵਿਡ-19 ਟੈਸਟ ਦੀ ਨੈਗੇਟਿਵ ਰਿਪੋਰਟ ਪੇਸ਼ ਕਰਨੀ ਹੋਵੇਗੀ। ਅਮਰੀਕਾ ਦੇ ਨਾਲ-ਨਾਲ ਕਈ ਯੂਰਪੀਅਨ ਦੇਸ਼ਾਂ ਵੱਲੋਂ ਵੀ ਚੀਨ ਤੋਂ ਆਉਣ ਵਾਲੇ ਟਰੈਵਲਰਸ ਦੇ ਲਈ ਇਸੇ ਤਰ੍ਹਾਂ ਦੇ ਨਿਯਮ ਲਾਗੂ ਕੀਤੇ ਗਏ ਨੇ ਤੇ ਚੀਨ ਦੇ ਵਿਦੇਸ਼ ਮੰਤਰਾਲੇ ਦੀ ਤਰਜਮਾਨ ਨੇ ਇਸ ਹਫਤੇ ਇਹਨਾਂ ਦੇਸ਼ਾਂ ਵੱਲੋਂ ਕੀਤੀਆਂ ਇਸ ਤਰ੍ਹਾਂ ਦੀਆਂ ਤਬਦੀਲੀਆਂ ਦੀ ਨਿਖੇਧੀ ਵੀ ਕੀਤੀ ਸੀ ਤੇ ਕਿਹਾ ਸੀ ਕਿ ਕੁਝ ਦੇਸ਼ ਕੋਵਿਡ-19 ਮਾਪਦੰਡਾਂ ਨੂੰ ਸਿਆਸੀ ਕਾਰਨਾਂ ਕਰਕੇ ਵਰਤ ਰਹੇ ਹਨ ਅਤੇ ਚੀਨ ਵੱਲੋਂ ਇਸ ਲਈ ਜਵਾਬੀ ਕਾਰਵਾਈ ਕੀਤੀ ਜਾਵੇਗੀ। XBB.1.5 ओमिक्रॉन ਦੀ ਹੀ ਇੱਕ ਸ਼ਾਖ ਹੈ ਜੋ ਅੱਗੇ ਤੋਂ ਅੱਗੇ ਕਈ ਹੋਰ ਵੇਰੀਐਂਟਾਂ ਦੇ ਸੁਮੇਲ ਦੇ ਨਾਲ ਪੈਦਾ ਹੋਈ ਹੈ ਤੇ ਜਦੋਂ ਕੋਈ ਵਿਅਕਤੀ ਇੱਕੋ ਸਮੇਂ ਤੇ ਕਈ ਵੇਰੀਐਂਟਸ ਦੀ ਲਪੇਟ ਵਿੱਚ ਆਉਂਦਾ ਹੈ ਤਾਂ ਉਸ ਅੰਦਰ ਵੇਰੀਐਂਟਸ ਸੰਯੋਜਨ ਕਰਕੇ ਹੋਰ ਵੇਰੀਐਂਟਸ ਨੂੰ ਪੈਦਾ ਕਰਦੇ ਨੇ ਤੇ ਇਸ ਨਵੇਂ ਸਬ ਵੇਰੀਐਂਟ ਦੇ ਲੱਛਣ ਓਮਿਕਰੋਨ ਵਰਗੇ ਹੀ ਸਮਝੇ ਜਾਂਦੇ ਹਨ। ਪਰ ਇਸ ਦੀ ਪੁਸ਼ਟੀ ਹੋਵੇਗੀ ਕਦੋਂ ਹੋਵੇਗੀ? ਛੇਤੀ ਹੋ ਸਕਦੀ ਹੈ ਤੇ ਕੁਝ ਰਿਸਰਚਰਸ ਦੇ ਵਿੱਚ ਸਾਹਮਣੇ ਆਇਆ ਕਿ ਅਪਡੇਟ ਕੀਤੀਆਂ ਕੋਵਿਡ-19 ਵੈਕਸੀਨਸ XBB.1 ਵੇਰੀਐਂਟ ਜੋ ਕਿ XBB.1.5 ਤੋਂ ਐਨ ਪਹਿਲਾਂ ਦਾ ਵੇਰੀਐਂਟ ਹੈ ਉੱਪਰ ਅਸਰਦਾਰ ਹੈ। ਇਸ ਕਰਕੇ ਉਮੀਦ ਕੀਤੀ ਜਾ ਰਹੀ ਹੈ ਕਿ ਇਹ ਵੈਕਸੀਨ ਨਵੇਂ ਸਬ ਵੇਰੀਐਂਟਸ ਤੇ ਵੀ ਕਾਰਗਰ ਹੋਣਗੀਆਂ। ਉਮੀਦ ਤੇ ਦੁਨੀਆ ਕਾਇਮ ਹੈ। ਉਮੀਦ ਸਾਰੇ ਇਹੀ ਕਰ ਰਹੇ ਨੇ ਕਿ 2020 ਵਾਲੀ ਸਥਿਤੀ ਦੁਬਾਰਾ ਨਾ ਆਵੇ। ਜੇ ਦੁਬਾਰਾ ਨਹੀਂ ਆਏਗੀ ਤਾਂ ਹੀ ਸਾਰੇ ਸੁਰੱਖਿਅਤ ਰਹਿਣਗੇ। ਆਰਥਿਕਤਾ ਵੀ ਇਸੇ ਤੇ ਟਿਕੀ ਹੋਈ ਹੈ। ਕੋਈ ਨਹੀਂ ਅਫੋਰਡ ਕਰ ਰਿਹਾ ਕਿ ਦੁਬਾਰਾ ਉਸ ਸਥਿਤੀ ਦੇ ਵਿੱਚ ਜਾਇਆ ਜਾਵੇ, ਦੁਬਾਰਾ ਪਾਬੰਦੀਆਂ ਦੇ ਵਿੱਚ ਰਿਹਾ ਜਾਵੇ। ਕੋਈ ਨਹੀਂ ਚਾਹੁੰਦਾ। ਇਸੇ ਕਰਕੇ ਹਰ ਕਿਸੇ ਨੂੰ ਇੰਡੀਵਿਜੂਅਲ ਤੌਰ ਦੇ ਉੱਤੇ ਜਿਹੜੀਆਂ ਤਬਦੀਲੀਆਂ ਮਾਪਦੰਡਾਂ ਨੂੰ ਅਪਣਾਉਣ ਦੇ ਲਈ ਕਿਹਾ ਜਾ ਰਿਹਾ। ਆਪਣੇ ਆਪਣੇ ਤੌਰ ਦੇ ਉੱਤੇ ਜੇ ਤੁਹਾਨੂੰ ਲੱਗਦਾ ਮਾਸਕ ਪਹਿਨਣ ਦੀ ਅਪੀਲ ਕੀਤੀ ਜਾ ਰਹੀ ਹੈ, ਤੁਹਾਨੂੰ ਲੱਗਦਾ ਭੀੜ ਦੇ ਵਿੱਚ ਨਹੀਂ ਜਾਇਆ ਜਾ ਸਕਦਾ ਤਾਂ ਭੀੜ ਦੇ ਵਿੱਚ ਨਹੀਂ ਜਾਓ। ਜੇ ਤੁਹਾਨੂੰ ਲੱਗਦਾ ਕਿ ਇਮਿਊਨ ਸਿਸਟਮ ਸਟਰੋਂਗ ਨਹੀਂ ਤਾਂ ਘਰ ਦੇ ਵਿੱਚ ਰਹੋ। ਘਰਾਂ ਦੇ ਨਾਲ ਫੈਮਲੀਜ਼ ਨੂੰ ਜਿਹੜਾ ਆ ਉਹ ਇਕੱਠੇ ਕਰਕੇ ਰਹੋ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਦੱਸੀਆਂ ਜਾ ਰਹੀਆਂ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮੰਨ ਕੇ ਹੀ ਇਸ ਤੋਂ ਛੁਟਕਾਰਾ ਪਾਇਆ ਜਾ ਸਕਦਾ। ਆਉਣ ਵਾਲੇ ਸਮੇਂ ਦੇ ਵਿੱਚ ਉਮੀਦ ਇਹੀ ਕੀਤੀ ਜਾ ਰਹੀ ਹੈ ਕਿ ਇਹ ਵੇਰੀਐਂਟ ਦੇ ਜਿਹੜੇ ਮਰੀਜ਼ ਨੇ ਉਹ ਘੱਟ ਹੋਣਗੇ। ਇਹ ਵੇਰੀਐਂਟ ਇੰਨਾ ਅਸਰਦਾਰ ਨਹੀਂ ਹੋਊਗਾ ਜਾਂ ਜਿਹੜੀਆਂ ਡੋਜ਼ਿਸ ਲਗਾਈਆਂ ਗਈਆਂ ਇਹ ਉਸ ਵੇਰੀਐਂਟ ਦੇ ਮੁਕਾਬਲਾ ਕਰਨ ਦੇ ਯੋਗ ਹੋਣਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਅਪਡੇਟ ਹੁੰਦੀਆਂ ਰਹਿਣਗੀਆਂ ਕਿਉਂਕਿ ਕੋਵਿਡ-19 ਅਜੇ ਤੱਕ ਸਾਡੀ ਜ਼ਿੰਦਗੀਆਂ ਨੂੰ ਪ੍ਰਭਾਵਿਤ ਕਰ ਰਿਹਾ ਤੇ ਅੱਗੇ ਕਿੰਨੇ ਸਾਲ ਕਰੇਗਾ
ਇਹ ਵੀ ਅਜੇ ਕੁਝ ਨਹੀਂ ਕਿਹਾ ਜਾ ਸਕਦਾ। ਇਸੇ ਕਰਕੇ ਖੁਦ ਦਾ ਧਿਆਨ ਰੱਖੋ, ਆਪਣੇ ਆਪ ਦਾ ਧਿਆਨ ਰੱਖੋ, ਆਪਣੇ ਪਰਿਵਾਰਾਂ ਦਾ ਧਿਆਨ ਰੱਖੋ, ਆਲੇ ਦੁਆਲੇ ਦਾ ਧਿਆਨ ਰੱਖੋ, ਸੈਨੀਟਾਈਜ਼ ਕਰਦੇ ਰਹੋ, ਸਾਰਾ ਕੁਝ ਦੇਖ ਪਰਖ ਕੇ ਤੇ ਨਾਲ ਇਨਫੋਰਮੇਸ਼ਨ ਕਲੈਕਟ ਕਰਦੇ ਰਹੋ। ਟਰੂ ਇਨਫੋਰਮੇਸ਼ਨ ਜਿਹੜੀ ਆ ਉਹ ਸਹਿਯੋਗੀ ਹੁੰਦੀ ਹੈ। ਕਈ ਵਾਰੀ ਕਈ ਇਨਫੋਰਮੇਸ਼ਨ ਅਜਿਹੀਆਂ ਹੁੰਦੀਆਂ ਕਿ ਉਹ ਸੱਚਾਈ ਦੇ ਨੇੜੇ ਤੇੜੇ ਨਹੀਂ ਹੁੰਦੀਆਂ। ਇਸੇ ਕਰਕੇ ਹਮੇਸ਼ਾ ਸਹੀ ਇਨਫੋਰਮੇਸ਼ਨ ਗ੍ਰੈਬ ਕਰਨ ਦੀ ਕੋਸ਼ਿਸ਼ ਕਰੋ। ਸੁਰੱਖਿਅਤ ਰਹੋ। ਇਨਫੋਰਮੇਸ਼ਨ ਤੇ ਅਪਡੇਟ ਅਸੀਂ ਤੁਹਾਡੇ ਤੱਕ ਇਸੇ ਤਰ੍ਹਾਂ ਪਹੁੰਚਾਉਂਦੇ ਰਵਾਂਗੇ। ਦੇਖਦੇ ਰਹੋ ਸਾਂਝਾ ਟੀਵੀ।